एकता टीवी विच आप जी का स्वागत है। अज जलंधर दे सिविल सर्जन डॉक्टर बलवंत सिंह ने पिंड रंधावा मसंदा विखे प्रायमरी हैल्थ सेंटर विच नवे बने कमरियां दा उद्घाटन किया। पी एस सी रंधावा मसंदा विच एस एम ओ डॉक्टर कुलदीप सिंह की अगवाई हेठ एन आर आई परिवारों के सहयोग नाल चार स्टाफ लई कमरे अते एक कमरा एक्सरे यूनिट का बनाया गया। इस विच अजीत सिंह रंधावा सरपंच महिंद्रपाल ने सिविल सर्जन की पी एस सी स्टाफ वालों जा रहे शलाघा योग कामों बारे जाणू करवाया। जानकारी देंदे हुए सिविल सर्जन बलवंत सिंह ने दस्या कि पिंड वासियों वालों पी एस सी विच स्टाफ की घाट नूं पूरा करन, पी एस सी अधीन आउंदी इंडस्ट्री खेतर नूं कटवाउण, पी एस सी विच आयुर्वेद पंचकर्म यूनिट बनाउण दे स्पैशलिस्ट डॉक्टरां दी एक दिन की ओ पी डी ड्यूटी लगवाउण बारे बेनती की। एस एम ओ डॉक्टर कुलदीप सिंह ने जानकारी देंदे दस्या कि जल्द ही लोगों की सहूलत नूं मुख रखते हुए पी एस सी एक ई सी जी मशीन और इलैक्ट्रॉनिक व्हीलचेयर का प्रबंध किया जाएगा और एक्सरा मशीन भी जल्द चलाई जाएगी। इस मौके पिंड के लोगों वालों डॉक्टर बलवंत सिंह जी का और डॉक्टर कुलदीप सिंह और समूह स्टाफ का सिरोपा दे के सन्मानित किया गया। जी सर, सर अज तुसी रंधावा मसंदा आए हो, तुसी की कहना उहदे बारे तुहानू डिस्पेंसरी दे बारे? रंधावा मसंदा दा लोकां दा बहुत धन्नवाद करदा, बड़ा मन खुश है देख के बिल्डिंग जो पिंड इहनां लोकां दी सोच है सेहत विभाग बारे। बिल्डिंग बड़ी वधिया पहलां ही हैगी सी, गाह हो रहे ने वाधा कीता जो एक्सरे मशीन चालू कर ली, बड़ा खुश मन होया कि विचले पेंडू लोग सेहत विभाग के लिए सेहत लोगों की सेहत वाल ध्यान रख रहे अपने पिंड जो भी बिल्डिंग के वाधा किया इन्हों का सेहत विभाग वालों बहुत बहुत धन्यवाद। बहुत शॉर्टली इन्होंने पिंड वाले ने बड़े सहयोग के नाल बना के तैयार करके अब उद्घाटन कराया। साढ़े मानसिक सेवक संस्था आए थे, उन्होंने आप खुद आके उद्घाटन किया। ये बिल्डिंग सरकारी बनाई गई जी प्राइवेट? क्योंकि जी है सारा कुछ जो बनया है वो पंडाला जी की हेल्प ना बनया है, एक बन के इस डिस्पेंसरी ही दिता है से, मतलब कि सरकार की यह चीज ही है। कोविड को लेकर कैसे प्रबंध ने इतने? कोविड लिए तो साढ़े को बहुत बड़ी फैसिलिटी है क्योंकि अभी इतने सैंपलिंग भी कर रहे हैं, वैक्सीनेशन भी लगा रहे हैं और जे किसी प्रॉब्लम आ उन्होंने अं होम आइसोलेट करते हैं, घर घर जी लेकिन उन्होंने अभी दस दिन अभी फॉलो भी करते हैं और करके जे कोई जरा कोई नहीं ठीक हो रहा उन्होंने अभी हॉस्पिटल में भेज। स्टाफ की थोड़ी घाट है इस करके अज सारे पिंड वासियों ने ते मैं भी खुद आप भी तो सिविल सर्जन ये जाणू कराया कि साढ़े को स्टाफ इतनी पी एस सी का घट है तो इन्हों जरा वो स्टाफ स्टाफ वालों भी बहुत पूरे जोड़ना कहा कि स्टाफ पूरा किया जाए। मानयोग सिविल सर्जन साहब के मानयोग एस एम ओ सर ने वालों अपनी जी नवी बनी बिल्डिंग पिंड के पिंड वासियों के सहयोग के नाल उसका अज उद्घाटन किया गया, जिससे चार कमरे जोड़े इन वालों बना के दिए गए, तीन कमरे जोड़े आ स्टाफ का अपने पी एस सी के लिए है तो एक जोड़ा कमरा वो रहन भी स्टाफ के रहन भी इन्होंने बना के दिता तो यह जरा सानू हमेशा जो इन्हों का मान रहेगा कि साढ़े जो पिंड वासी है साढ़े ना हमेशा मोटा से मोटा रोड के खड़े हैं तो सानू कभी भी कोई जरूरत पड़ी है ये इमीजिएटली साढ़ा साथ देंगे। जी अपनी अपनी पी एस सी है इतने अपने मैडिकल ऑफिसर से आयुर्वेदिक मैडिकल ऑफिसर दोनों पोस्टेड ने जिससे अपनी एलोपैथिक की आयुर्वेदिक की दोनों ओ पी डी देखिया जा रही हैं, नाल जो इतने डिलीवरीज होंगे है राउंड वॉर्ड महीने की अपनी तकरीबन 20-25 डिलीवरी इतने महीने दिन हो जाए इतने अपने फ्री जी अपनी सेवा लैब सहूलत दिखाई जा रही हैं, इतने बच्चों के टीके लगते हैं, टीवी के जो प्रोग्राम है उन्होंने देखा जाता है तो इस ही कोविड का जो प्रोग्राम वो चल रहा है जो सैंपलिंग का प्रोग्राम के ना ही जो घर के बंद रखा जाता है उन्होंने देख रेख है वैक्सीन जी जो भी आती है साढ़े को उसी टाइम जो सारे पिंड के लगते खेतर अनाउंसमेंट करा के उन्होंने सूचित कर देंगे, वो असी
ਜਿਹੜਾ ਹੈਗਾ ਉਹਨਾਂ ਨੂੰ ਸਭ ਨੂੰ ਵੈਕਸੀਨੇਟ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਆਲਮੋਸਟ ਸਾਰੇ ਜਣੇ ਵੈਕਸੀਨੇਟ ਹੋ ਚੁੱਕੇ ਨੇ ਅਤੇ ਜਿਹੜੇ 45 ਸਾਲ ਤੋਂ ਉੱਪਰ ਵੈਕਸੀਨੇਟ ਹੋ ਚੁੱਕੇ ਨੇ 18 ਤੋਂ 44 ਜਿੱਦਾਂ ਜਿੱਦਾਂ ਆ ਰਹੀ ਅਸੀਂ ਉੱਦਾਂ ਉੱਦਾਂ ਵੈਕਸੀਨੇਟ ਕਰ ਰਹੇ ਹਾਂ ਠੀਕ ਥੈਂਕ ਯੂ ਅੱਜ ਬਹੁਤ ਭਾਗਾਂ ਵਾਲਾ ਦਿਨ ਆ ਸਾਡੇ ਸ਼੍ਰੀ ਸਰਦੂ ਸਾਹਿਬ ਨਵੀਂ ਚਕਸਰ ਬਿਲਡਿੰਗ ਦੇ ਵੀ 4 ਕਮਰੇ ਬਣਾਏ ਗਏ ਉਹਨਾਂ ਦਾ ਉਦਘਾਟਨ ਕੀਤਾ ਗਿਆ ਅਤੇ ਪਹਿਲਾਂ ਸਟਾਫ ਨੂੰ ਬਹੁਤ ਪ੍ਰੋਬਲਮ ਹੁੰਦੀ ਸੀ ਬਾਹਰ ਕਿਰਾਏ 'ਤੇ ਰਹਿਣਾ ਪੈਂਦਾ ਸੀ ਹੁਣ ਇੱਕ ਜਿਹੜਾ ਕਮਰਾ ਉਹ ਸਟਾਫ ਵਾਸਤੇ ਕਮਰਾ ਵਾਸਤੇ ਤਾਂ ਬਾਕੀ ਰਿਸਪੈਕਟਿਵ ਵਾਸਤੇ ਵੀ ਉੱਥੇ ਲੱਗ ਗਏ ਇੱਥੇ 24x7 ਡਿਲੀਵਰੀ ਸੈਂਟਰ ਸਾਰੇ ਗਰਭਵਤੀ ਔਰਤਾਂ ਦਾ ਪ੍ਰੋਪਰ ਚੈੱਕਅਪ ਵੈਕਸੀਨੇਸ਼ਨ ਸਾਰਾ ਡਿਲੀਵਰੀ ਸਿਸਟਮ ਸਭ ਕੁਛ ਇੱਥੇ ਰਹੇਗਾ ਬਾਕੀ ਕੋਵਿਡ ਕਰਕੇ ਕੋਵਿਡ ਦੇ ਸਾਰੇ ਪ੍ਰੋਗਰਾਮ ਜਿੰਨੇ ਵੀ ਆ ਵੈਕਸੀਨੇਸ਼ਨ ਸੈਂਪਲਿੰਗ ਕਿਉਂਕਿ ਇਮਿਊਨਾਈਜੇਸ਼ਨ ਸਾਰਾ ਬੜਾ ਹੀ ਭਾਗਾਂ ਵਾਲਾ ਦਿਨ ਆ ਪਿੰਡ ਰਧਾਵਾ ਦਾ ਪ੍ਰਾਇਮਰੀ ਹੈਲਥ ਸੈਕਟਰ ਵਿਖੇ ਜਲੰਧਰ ਜ਼ਿਲ੍ਹੇ ਦੇ ਸਿਵਲ ਸਰਜਨ ਸਾਹਿਬ ਡਾਕਟਰ ਬਲਵੰਤ ਸਿੰਘ ਐਸ ਆਈ ਕਾਰਪੋਰ ਬਲਵੰਤ ਜੀ ਅਸੀਂ ਇਹ ਸਾਰੀ ਟੀਮ ਦਾ ਡਾਕਟਰਾਂ ਦਾ ਜਿਹੜੀ ਕੋਵਿਡਸ਼ੀਲਡ ਦਾ ਜਿਹੜਾ ਇੰਜੈਕਸ਼ਨ ਵਿੱਚ ਇਹ ਨੰਬਰ 10 'ਤੇ ਹੈਗਾ ਇਹਨਾਂ ਨੇ ਟੀਕਾਕਰਨ ਕੀਤਾ ਹੈਗਾ ਔਰ ਜੋ ਡਾਕਟਰਾਂ ਦੀ ਟੀਮ ਕਰ ਰਹੀ ਆ ਅਸੀਂ ਪਿੰਡ ਦੇ ਸਮੂਹ ਨਗਰ ਵਾਸੀਆਂ ਵੱਲੋਂ ਡਾਕਟਰ ਬਲਵੰਤ ਸਿੰਘ ਸਿਵਲ ਸਰਜਨ ਦਾ ਮਨਜੀਤ ਜੀ ਦਾ ਮਨ ਜੀ ਦਾ ਔਰ ਸਮੂਹ ਟੀਮ ਦਾ ਅਸੀਂ ਸੁੱਚੇ ਤੌਰ 'ਤੇ ਪਿੰਡ ਸਿਵਲ ਨਗਰ ਵਾਸੀ ਧੰਨਵਾਦ ਕਰਦੇ ਹਾਂ ਮੈਂ ਪਿੰਡ ਰੰਧਾਵਾ ਦਾ ਸਰਪੰਚ ਹੈ ਅਤੇ ਜੋ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਡਾਕਟਰ ਹਮਸਾ ਮਲਹੋਤਰਾ ਜੀ ਅਤੇ ਡਾਕਟਰ ਸਾਹਿਬ ਜੀ ਸਾਡੇ ਕੁਲਦੀਪ ਸ਼੍ਰੀਮਤੀ ਪਰਮਜੀਤ ਕੌਰ ਜੀ ਅਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਜਿਹੜੇ ਐਸ ਐਮ ਓ ਸਾਹਿਬ ਕਰਤਾਰਪੁਰ ਤੋਂ ਸਾਡੇ ਪਿੰਡ ਦੇ ਹੀ ਆ ਬਹੁਤ ਹੀ ਸਤਿਕਾਰਯੋਗ ਸ਼੍ਰੀ ਕੁਲਦੀਪ ਸਿੰਘ ਜੀ ਜੋ ਸਾਡੇ ਇਸ ਨਗਰ ਦੇ ਵਿੱਚ ਅੱਜ ਤਸ਼ਰੀਫ ਲਿਆਏ ਆ ਅਤੇ ਬੜੀ ਮਨ ਨੂੰ ਖੁਸ਼ੀ ਹੋਈ ਹੈ ਅਤੇ ਸਾਡੇ ਐਨ ਆਈ ਵੀਰਾਂ ਨੇ ਅਤੇ ਸਾਡੇ ਰੰਧਾਵਾ ਸੰਧਾਂ ਦੇ ਬਹੁਤ ਹੀ ਸਤਿਕਾਰਯੋਗ ਸੱਜਣਾਂ ਨੇ ਜੋ ਇਹ ਡਿਸਪੈਂਸਰੀ ਵਾਸਤੇ ਬਹੁਤ ਸੁੰਦਰ ਇਮਾਰਤ ਬਣਾਈ ਆ ਦੇਖ ਕੇ ਬੜੀ ਮਨ ਨੂੰ ਖੁਸ਼ੀ ਹੋਈ ਹੈ ਅਤੇ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਡੀ ਐਮ ਓ ਸਾਹਿਬ ਜੀ ਉਹ ਵੀ ਉਦਘਾਟਨ ਕਰਕੇ ਗਏ ਆ ਅਤੇ ਬੜੀ ਖੁਸ਼ੀ ਹੋਈ ਹੈ ਅਤੇ ਜੋ ਵੀ ਸਾਡੀਆਂ ਮੰਗਾਂ ਸੀ ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਕਿ ਇਹ ਜਿਹੜੀਆਂ ਤੁਹਾਡੇ ਪਿੰਡ ਦੀਆਂ ਮੰਗਾਂ ਮੌਕੇ 'ਤੇ ਸਨਮਾਨ ਕਰ ਲਈਆਂ ਬਹੁਤ ਬਹੁਤ ਅਸੀਂ ਉਹਨਾਂ ਦੇ ਵੀ ਬੜੇ ਧੰਨਵਾਦੀ ਹਾਂ ਅਤੇ ਡਾਕਟਰ ਸਾਹਿਬ ਅਤੇ ਉਹਨਾਂ ਦੇ ਜਿਹੜੇ ਸਟਾਫ ਜਿੰਨੇ ਵੀ ਸਟਾਫ ਮੈਂਬਰ ਹੈ ਉਹਨਾਂ ਦੇ ਵੀ ਅਸੀਂ ਰਿਣੀ ਹਨ ਅਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਅੱਜ ਜਿਹੜੇ ਨਵੀਂ ਉਸਾਰੀ ਹੋਈ ਆ ਉਹਦਾ ਉਦਘਾਟਨ ਸੀ ਅਮਰ ਸਾਹਿਬ ਜਲੰਧਰ ਨੇ ਕੀਤਾ ਅਤੇ ਇਹ ਪਿੰਡ ਸਹਿਯੋਗ ਅਤੇ ਬਾਹਰਲੇ ਐਨਾ ਦੇ ਜਿਹੜਾ ਸਹਿਯੋਗ ਦੇ ਨਾਲ ਬਣਿਆ ਹੈ ਜੋ ਕਿ ਬਹੁਤ ਹੀ ਸੁੰਦਰ ਹੈ ਇੱਥੇ ਡਾਕਟਰ ਬਹੁਤ ਮਿਹਨਤੀ ਆ ਡਾਕਟਰ ਮਾਹੁਰ ਮਲਹੋਤਰਾ ਅਤੇ ਉਹਨਾਂ ਦਾ ਸਟਾਫ ਬਹੁਤ ਮਿਹਨਤੀ ਹੈ ਜਿਹਨਾਂ ਨੇ ਮਿਹਨਤ ਨਾਲ ਇੱਥੇ ਕੋਵਿਡ ਦੇ ਟੀਕੇ ਵੀ ਲਗਾਏ ਆ ਕੋਵਿਡ ਦਾ ਇਲਾਜ ਕਰ ਰਹੇ ਆ ਗਰਭਵਤੀ ਮਹਿਲਾਵਾਂ ਦਾ ਇੱਥੇ ਇਲਾਜ ਕੀਤਾ ਜਾਂਦਾ ਬਹੁਤ ਲਾਗਾ ਚੁੱਕਿਆ ਦਿੱਲੀ ਬਸ ਸਾਰੇ ਇੱਕ ਵਾਰੀ ਫਿਰ ਵੀਰਾਂ ਨੂੰ ਕਹਿੰਦਾ ਦਸ ਦੇ ਦਿਆ ਕਰੋ ਤਾਂ ਜੋ ਅੱਗੇ ਤੁਸੀਂ ਡਿਸਪੈਂਸਰੀ ਦਾ ਵਿਸ਼ੇਸ਼ ਧਿਆਨ ਦਿੱਤਾ ਜਾਵੇ ਧੰਨਵਾਦ ਡਿਸਪੈਂਸਰੀ 25 ਸਾਲ ਪਹਿਲਾਂ ਆ ਜਿਹਦੀ ਬਿਲਡਿੰਗ 25 ਸਾਲ ਪਹਿਲਾਂ ਉਸਾਰੀ ਕੀਤੀ ਸੀ ਅੱਜ ਸਮੇਂ ਦੀ ਨਜਾਇਜ਼ ਨੂੰ ਦੇਖਦੇ ਹੋਏ ਇਹਦੀ ਬਿਲਡਿੰਗ ਦੇ ਵਿੱਚ ਵਾਧਾ ਕੀਤਾ ਗਿਆ ਜਿਹਦੇ ਵਿੱਚ 3 ਕਮਰੇ ਪੇਸ਼ੈਂਟ ਵਾਸਤੇ ਅਤੇ 1 ਸਟਾਫ ਨਰਸ ਵਾਸਤੇ ਕਮਰਾ ਕਿਚਨ ਬਣਾਇਆ ਇਹ ਕਿਹਨਾਂ ਦੇ ਸਹਿਯੋਗ ਨਾਲ ਬਣਾਇਆ ਗਿਆ ਸਰਕਾਰੀ ਫੰਡ ਆਇਆ ਜਾਂ ਜੋ ਕਿ ਪਿੰਡ ਦੇ ਸਹਿਯੋਗ ਨਾਲ ਇਹਦੇ ਵਿੱਚ ਜਿਹੜਾ ਸਾਡੀ ਡਿਸਪੈਂਸਰੀ ਬਣੀ ਆ ਡਿਸਪੈਂਸਰੀ ਤੋਂ ਇਲਾਵਾ ਹੋਰ ਵੀ ਜਿੰਨੇ ਸਾਡੇ ਪਿੰਡ ਦੇ ਵਿੱਚ ਤੁਸੀਂ ਦੇਖਿਆ ਜਿੱਦਾਂ ਕਿ ਇਸ ਤੋਂ ਪਹਿਲਾਂ ਇੱਕ ਮੈਰਿਜ ਪੈਲਸ ਆ ਇੱਕ ਹੈਲਥ ਕਲੱਬ ਆ ਪ੍ਰਾਇਮਰੀ ਸਕੂਲ ਦੇ ਟੋਟਲ ਕਮਰੇ ਜਿੰਨੇ 13 ਦੇ 13 ਸਾਡੇ NRI ਵੀਰਾਂ ਨੇ ਬਣਾਏ ਆ ਉਸ ਤੋਂ ਬਾਅਦ ਹਾਈ ਸਕੂਲ ਹੁਣ ਤੁਸੀਂ ਦੇਖਿਆ ਜਿਹਦੀ ਬਿਲਡਿੰਗ ਥੋੜ੍ਹੀ ਖਸਤਾ ਹਾਲਤ ਸੀ ਬਰਾਂਡੇ ਦੀ ਉਹਦੇ ਵਿੱਚ 20 ਤੋਂ 22 ਲੱਖ ਰੁਪਈਆ ਸਾਡੇ NRI ਵੀਰਾਂ ਨੇ ਭੇਜਿਆ ਹੁਣ ਇਹ ਜਿਹੜੀ ਕੋਵਿਡ ਦਾ ਸਮਾਂ ਚੱਲਦਾ ਸੀ ਸਾਰੇ ਵਰਲਡ ਦੇ ਵਿੱਚ ਮੰਦੀ ਦਾ ਦੌਰ ਆ ਇਹਦੇ ਬਾਵਜੂਦ ਵੀ ਸਾਡੇ ਰੰਧਾਵਾ ਮਸੰਦਾ ਦੇ ਏਰੀਏ ਦੇ NRI ਵੀਰਾਂ ਨੇ ਬੜਾ ਸਾਨੂੰ ਸਹਿਯੋਗ ਦਿੱਤਾ ਆ
ਇਹ ਬਿਲਡਿੰਗ ਦੇ ਵਿੱਚ ਲਗਭਗ 11 ਲੱਖ ਦੇ ਆਸ ਪਾਸ ਖਰਚਾ ਆਇਆ ਆ, ਜਿਹਦੇ ਵਿੱਚ 1 ਲੱਖ ਰੁਪਈਆ ਸਾਡਾ ਸਾਨੂੰ ਗ੍ਰਾਮ ਪੰਚਾਇਤ ਰੰਧਾਵਾ ਮਸਿੰਦਾ ਵੱਲੋਂ ਮਿਲਿਆ ਜੀ, ਅਤੇ 3 ਲੱਖ ਰੁਪਈਆ ਸਾਡਾ ਸਰਦਾਰ ਦਰਸ਼ਨ ਸਿੰਘ ਘੁੱਗਾ ਜੀ ਦੇ ਪਰਿਵਾਰ ਵੱਲੋਂ ਆ, 1 ਲੱਖ ਰੁਪਈਆ ਸਰਦਾਰ ਅਮਰਜੀਤ ਸਿੰਘ ਵੱਲੋਂ ਆ, ਅਤੇ 1 ਲੱਖ ਰੁਪਈਆ ਸਰਦਾਰ ਜਸਵਿੰਦਰ ਸਿੰਘ ਸਾਨੂੰ ਪੁੰਨਾ ਸਿੰਘ ਰੋੜਿਆਂ ਦੇ ਪਰਿਵਾਰ ਵੱਲੋਂ ਆ, ਅਤੇ 50,000 ਰੁਪਈਆ ਸਰਦਾਰ ਰਣਜੀਤ ਸਿੰਘ ਘੁੱਗਾ ਜੀ ਵੱਲੋਂ ਆ, 50,000 ਰੁਪਈਆ ਸਰਦਾਰ ਸੁੱਚਾ ਸਿੰਘ ਘੁੱਗਾ ਜੀ ਵੱਲੋਂ ਆ, ਇੱਕ ਇੰਗਲੈਂਡ ਦੀ ਸੰਗਤ ਵੱਲੋਂ ਸਾਡੇ ਕੋਲ ਇੱਕ ਫੰਡ 50,000 ਰੁਪਇਆ ਸੀ, ਕਾਫੀ ਦੇਰ ਪਹਿਲਾਂ ਉਹਨਾਂ ਨੇ ਭੇਜਿਆ ਸੀ ਪਿੰਡ ਦੇ ਕਿਸੇ ਵੀ ਕੰਮ ਲਈ, 50,000 ਰੁਪਈਆ ਸੀ ਉਹ ਇੰਗਲੈਂਡ ਦੀ ਸੰਗਤ ਦਾ ਇਹਦੇ ਵਿੱਚ ਵਰਤਿਆ ਆ, 50,000 ਰੁਪਈਆ ਮਾਤਾ ਸ਼ਮਾ ਰਾਣੀ ਜੀ ਵੱਲੋਂ ਆ, ਅਤੇ ਇੱਕ 25,000 ਰੁਪਈਆ ਸਰਦਾਰ ਸੁਖਪਾਲ ਸਿੰਘ ਜੀ ਸਾਡੇ ਸਰਦਾਰ ਅਮਰਜੀਤ ਸਿੰਘ ਜੀ ਅਤੇ ਸਾਂਢੂ ਸਾਹਿਬ ਉਹਨਾਂ ਵੱਲੋਂ ਆ, ਅਤੇ 20,000 ਰੁਪਈਆ ਸਰਦਾਰ ਕਰਨੈਲ ਸਿੰਘ ਜੀ ਵੱਲੋਂ ਆ, ਅਤੇ ਇਸ ਤੋਂ ਇਲਾਵਾ ਸਾਡੀ ਹੋਰ 2-4 ਦਾਨੀ ਸੱਜਣਾ ਨਾਲ ਗੱਲ ਹੋਈ ਆ ਕਿ ਜਿਹੜਾ ਇਹਦਾ ਰਹਿੰਦਾ ਖਰਚਾ ਉਹ ਸਾਡੇ ਕੋਲ 2-4 ਦਿਨ 'ਚ ਹੋਰ ਵੀ ਪਹੁੰਚ ਜਾਏ। ਠੀਕ ਠੀਕ ਧੰਨਵਾਦ।